और मैं एक गल वाले तो होर दस दिया कि ये जरा तकरीबन करोड़ रुपया बनता सी ते कहे नू 7 लाख कहे नू 5 लाख और उन्होंने तो सारे तो पैसे जो वसूले गए हाँ ये खूंत विरोधी काफ़ी तंद कसते पे आ कि एच जी पी सी के जो मुलाजम ने जां मैनेजर ने जां कोई मैंबर मिले हुए ने वो लंगर तक नहीं छड़ रहे हो विरोधी की कहिंदे की नहीं कहिंदे वो एक वखरा मसला क्योंकि कई बार सियासती भेट भी चढ़ जाता किसी किस्म की कोई चार आने की भी घेरा फेरी करेगा उन्हें बख्शा नहीं गा जाऊगा भावें कोई व्डे तो व्डा हो अपने व्डे तो व्डे का सिफारशी होवे या व्डे तो व्डे बंदे का किसी का वो रिश्तेदार होवे कोई होवे उन्हें बख्शा नहीं गा जाऊगा। बीते दिनों के एच जी पी सी काफ़ी चर्चा के हैगी है कि ज दसया जा रहा सचखंड श्री हरिमंदर साहब के लंगर घुटाला किया गया वा पहला 62 लाख मुड़ के उस तो बाद ज्यों ज्यों जांच होंगी जा रही है तो 1 करोड़ के करीब एक घुटाला पहुँच चुकया पर एच जी पी सी के प्रधान रजिंदर सिंह धामी के वालों वड्डा एक्शन लिता गया 53 लोगों को जिहड़ा कि सस्पेंड किया गया वा। सवाल यह उठ रहा कि लंगर दे विच किन्ने चिर तो घोटाला चल रहा है। ज्यादा जानकारी लैन वास्ते असीं पहुंचे हाँ एच जी पी सी के सीनियर मैंबर भाई मनजीत सिंह को। भाई सब किदा देख रहे हो कि गुरुद्वारों के लंगर नू दे विच घोटाला एड्डा लंबा लंबे समय तो जिहड़ा चल रहा है। देखो इहदी पड़ताल चल रही सी जिहड़ी फ्लाइंग विभाग वल्लों जी 2 स्टोरकीपर जिहड़े उह पहिलां ही सस्पेंड किए गए सी लेकिन इहदी विस्थार दे नाल जिहड़ी उह जांच की गई है ते अज 51 जिहड़े हैगे ने मुलाजम उन्हां नूं सस्पेंड किया गया है क्योंकि गुरु घर दे विच कोई भी किसे किस्म की बेनिजमी जां कोई उत्थे घोटाला जिस तरह तुहां शब्द वरत्या जां कोई होर क्योंकि कोई भी ऐसा मुलाजम जिहड़ा गुरु घर दे विच बैठ के कोई बेनिजमी करेगा जां घोटाला करेगा चाहे सुक्कियां रोटियां दी चाहे कोई भी गल और ये भी किसी होर पद्धर ते भी उन्हों बख्शा नहीं जाऊगा कदे भी क्योंकि ये गुरु घर दे विच 10-10, 20-20, 100-100 रुपये लोग शरदा नाल चढ़ाउंदे आ और उस शरदा दे विचों ही लंगर चलते आ सरावां चलदियां ने स्कूल चलते आ कॉलेज चलते आ यूनिवर्सिटियां चलदियां ने लेकिन ये जिहड़ी एड्डी वड्डी बेनिजमी हुई है ਇਹਦਾ ਪੜਤਾਲ ਸਾਡੀ ਫਲਾਇੰਗ ਵੱਲੋਂ ਬੜੀ ਗੰਭੀਰਤਾ ਨਾਲ ਅਸੀਂ ਕਰਵਾਈ ਉਹਦੀ ਜੀ ਕਿਉਂਕਿ ਸਾਨੂੰ ਪਤਾ ਲੱਗਾ ਸੀ ਇਸ ਗੱਲ ਦਾ ਤੇ ਉਹ ਐਡਾ ਵੱਡਾ ਐਕਸ਼ਨ ਮੇਰੇ ਖਿਆਲ ਪਹਿਲੀ ਵਾਰੀ ਇਹ ਲਿਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹਦੇ 7 ਮੈਨੇਜਰ ਸੁਪਰਵਾਈਜ਼ਰ ਗੁਰਦੁਆਰਾ ਇੰਸਪੈਕਟਰ ਔਰ ਸਟੋਰਕੀਪਰ ਉਹਨਾਂ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਮੈਂ ਇੱਕ ਗੱਲ ਵਾਲੇ ਤੇ ਹੋਰ ਦੱਸ ਦਿਆਂ ਕਿ ਇਹਦੇ 'ਚ ਜਿਹੜਾ ਤਕਰੀਬਨ 1 ਕਰੋੜ ਰੁਪਇਆ ਬਣਦਾ ਸੀਗਾ ਤੇ ਕਿਸੇ ਨੂੰ 7 ਲੱਖ ਕਿਸੇ ਨੂੰ 5 ਲੱਖ ਔਰ ਉਹਨਾਂ ਤੋਂ ਸਾਰਿਆਂ ਤੋਂ ਪੈਸੇ ਜਿਹੜੇ ਉਹ ਵਸੂਲੇ ਗਏ ਆ ਉਹ ਵਸੂਲੇ ਗਏ ਉਹਨਾਂ ਤੋਂ ਪੈਸੇ ਔਰ ਉਹਨਾਂ ਬੰਦਿਆਂ ਨੂੰ ਪੈਸੇ ਵਸੂਲੇ ਗਏ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਉਹਨਾਂ ਨੂੰ ਬਣਦੀ ਸਜ਼ਾ ਵੀ ਮਿਲੇਗੀ ਕਿਉਂਕਿ ਉਹਨਾਂ ਨੇ ਇਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਲੰਗਰ ਹੈ ਉਹਦੇ 'ਚ ਕੋਈ ਘੁਟਾਲਾ ਕੀਤਾ ਹੈ ਜਾਂ ਉਹਦੇ 'ਚ ਕੋਈ ਹੇਰਾਫੇਰੀ ਕੀਤੀ ਹੈ ਚਾਹੇ ਉੱਥੇ ਵੋਚਰ ਨਹੀਂ ਚੜਾਇਆ ਚਾਹੇ ਉੱਥੇ ਪੈਸੇ ਨਹੀਂ ਜਮ੍ਹਾਂ ਕੀਤੇ ਅਤੇ ਜਿੰਨੇ ਮੁਲਾਜ਼ਮ ਉਹਦੇ ਵਿੱਚ ਆਉਂਦੇ ਸੀ ਤਰਤੀਬਵਾਰ ਕਿਉਂਕਿ ਤਾਂਹੀਓ ਇਹ ਥੋੜ੍ਹੀ ਲੰਮੀ ਹੋਈ ਇਹਦੀ ਜੀ ਉਹਦੇ 'ਚ 1 ਬੰਦਾ ਵੀ ਨਹੀਂ ਬਖਸ਼ਿਆ ਗਿਆ ਔਰ 51 ਬੰਦਿਆਂ ਨੂੰ ਜਿਹੜਾ ਹੈ ਉਹਦੇ 'ਚ ਸਸਪੈਂਡ ਕੀਤਾ ਗਿਆ। ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਦੀ ਸ਼ਲਾਘਾ ਕਰਦਾ ਕਿ ਉਹਨੇ ਐਡਾ ਐਕਸ਼ਨ ਜਿਹੜਾ ਵੱਡਾ ਐਕਸ਼ਨ ਆ ਇਹ ਲਿਆ ਹੈ ਔਰ ਲੈਣਾ ਚਾਹੀਦਾ ਸੀ। ਅਸੀਂ ਇਸ ਗੱਲ ਨਾਲ 100% ਸਹਿਮਤ ਹਾਂ ਕਿਉਂਕਿ 1 ਲਾ ਜਿਹੜਾ ਇੱਕ ਹੈਗਾ ਨਾ ਪੈਸਾ ਮੋਰੀ ਵਾਲਾ ਉਹਦਾ ਵੀ ਕਿਤੇ ਹੇਰਾਫੇਰੀ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਪ੍ਰਬੰਧ 'ਚ ਨਹੀਂ ਹੋਣੀ ਚਾਹੀਦੀ। ਪਰ ਭਾਈ ਸਾਹਿਬ ਇੱਕ ਚੀਜ਼ ਹਾਂ ਇਹ ਖੂੰਤ ਵਿਰੋਧੀ ਕਾਫੀ ਤੰਦ ਕੱਸਦੇ ਪਏ ਆ ਕਿ ਐਚ ਜੀ ਪੀ ਸੀ ਦੇ ਜਿਹੜੇ ਮੁਲਾਜ਼ਮ ਨੇ ਜਾਂ ਮੈਨੇਜਰ ਨੇ ਜਾਂ ਕੋਈ ਮੈਂਬਰ ਮਿਲੇ ਹੋਏ ਨੇ ਉਹ ਲੰਗਰ ਤੱਕ ਨਹੀਂ ਛੱਡ ਰਹੇ ਹੁਣ? ਨਹੀਂ, ਇਹਦੇ 'ਚ ਵੇਖੋ ਇਹਦੇ 'ਚ ਮੈਂਬਰ ਦਾ ਕਿਸੇ ਦਾ ਕੋਈ ਨਹੀਂ ਗਾਇਆ ਕਿਉਂਕਿ ਮੈਂਬਰ ਦਾ ਇਹਦੇ 'ਚ ਕਿਸੇ ਦਾ ਕੋਈ ਨਾਂ ਨਹੀਂ ਹੈਗਾ। ਐਵੇਂ ਗਲਤ ਗੱਲ ਨਹੀਂ ਆਪਾਂ ਨੂੰ ਕਰਨੀ ਜੀ। ਵਿਰੋਧੀ ਕੀ ਕਹਿੰਦੇ ਕੀ ਨਹੀਂ ਕਹਿੰਦੇ ਉਹ ਇੱਕ ਵੱਖਰਾ ਮਸਲਾ ਕਿਉਂਕਿ ਉਹ ਕਈ ਵਾਰ ਸਿਆਸਤੀ ਭੇਟ ਵੀ ਚੜ ਜਾਂਦਾ ਲੇਕਿਨ ਸਾਡੀ ਡਿਊਟੀ ਇਸ ਕੰਮ ਲਈ ਲੱਗੀ ਹੈ ਵੀ ਅਸੀਂ ਗੁਰੂ ਘਰ ਦਾ ਜਿਹੜਾ ਇੱਕ ਇੱਕ ਪੈਸਾ ਜਿਹੜਾ ਨਾ ਉਹਦਾ ਧਿਆਨ ਰੱਖੀਏ, ਉਹਦਾ ਸਾਂਭ ਕੇ ਉਹ ਪੈਸਾ ਲਾਈਏ, ਉਹ ਹਰੇਕ ਸ਼ਰਧਾਲੂ ਦੀ ਉਹਦੇ 'ਚ ਸ਼ਰਧਾ ਜੁੜੀ ਹੈ, ਉਹਦਾ ਦਸਵੰਧ ਆਉਂਦਾ ਇੱਥੇ। ਸੋ ਉਹਦੇ 'ਚ ਆਪਣੇ ਮੈਂ ਸਮਝਦਾ ਹੈ ਕਿ ਜਿੱਡਾ ਵੱਡਾ ਐਕਸ਼ਨ ਲਿਆ ਗਿਆ ਹੈ ਔਰ ਇੱਦਾਂ ਹੀ ਲੈਣਾ ਚਾਹੀਦਾ ਸੀ ਔਰ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਔਰ ਗਾਂਹ ਵੀ ਜੇ ਕੋਈ ਇੱਕ ਪੈਸੇ ਦੀ ਵੀ ਹੇਰਾਫੇਰੀ ਕਰੂਗਾ ਕੱਲਾ ਇੱਥੇ ਨਹੀਂ
जिन्हें गुरद्वारे श्रोमणी गुरद्वारा प्रबंधक कमेटी के प्रबंध हेठ आउंदे आ किसी नूं बख्शिया नहीं जाओ भावें वड्डे तों वड्डा कोई भाई साहब हुण ते चर्चा वा इह वी सूत्र कह रहे ने कि सरावां दा घटाला भी निकल सकदा जिन्नियां सरावां चल रहीआं ने लगदा कि सरावां दी जांच भी होणी चाहीदी आ नहीं मैं ना कोई भी किते मैं कल्ली सरावां ते नहीं आंदा क्योंकि सरावां दे विच उहदी भी होवे और होर भी किते भी कोई किसी भी थान के उत्ते मैं तो एक गल कहती भी जिदा भी 85 दे विच जां 87 दे विच गुरद्वारे आउंदे आ जिन्ने भी कोई किसी किस्म की कोई चार आने की भी कोई रेफरी करूगा उन्हें बख्शा नहीं गा जाऊगा भावें कोई वड्डे तो वड्डा होवे किसी अपने वड्डे तो वड्डे का सिफारशी होवे जां वड्डे तो वड्डे बंदे का किसी का वो रिश्तेदार होवे कोई होवे घटाले नालों मैं समझदा जिहड़ी उन्होंने गैली की कई बंदे जिहड़े आ ना उन्होंने उत्थे साइन किए लेकिन उन्होंने ये नहीं वेख्या भी इत्थे चढ़िया नहीं गए दे साडे जिहड़ी उह चैक चढ़िया है जां साडी रसीद चढ़ी है कि नहीं चढ़ी कईयां दे हो सकदा उहदे च थोड़ा भी कसूर सी पर उहनूं वी इह गल आखी तूं वेख्या क्यों नहीं गा तेरी तूं गुरु घर दी कोल क्यों तनखाह लैंदा तूं एडे वड्डे अहुदे ते आ और गुरु घर दे आपणे एडे वड्डे प्रबंध चल रहे आ और किसे इक बंदे नूं वी उहदे च बख्शिया नहीं गया 51 बंदे बड़े हुंदे जी बड़े वड्डे मतलब लैवल ते किते जिहदे च 7 मैनेजर ही आ और इह नहीं गा कि किसे मैनेजर नूं इस करके बख्शिया गया वी किसे ने किसे पासे नौ सिफारिश करी किसी की कोई सिफारिश नहीं गुरु रामदास साहब का घर सब तो वड्डा उस तो वड्डी किसी की कोई सिफारिश नहीं गई पर भाई साहब हुण ते संगत भी यह भी सवाल करती है कि जे गुरु घर लंगर नहीं सेव लग रहे तो संगत कितों सेव रहूगी क्योंकि संगत की बहुत आसा वा हरिमंदर साहब के नाल लोग बहुत चढ़ावा चढ़ाते हैं लगता कि उस चढ़ावे के विच भी कोई ना कोई हेराफेरी होंगी होगी नहीं गल झूठी है यह गल कर ਇਹ ਗੱਲ ਗਲਤ ਆ ਕਿ ਉਹਦੇ ਕੋਈ ਚੜਾਵੇ 'ਚ ਕੋਈ ਚਾਰ ਨਹੀਂ ਕੱਢ ਸਕਦਾ ਕਿੰਨਾ ਥਾਵਾਂ 'ਤੇ ਚਾਬੀਆਂ ਹੁੰਦੀਆਂ ਨੇ ਪਰ ਭਾਈ ਸਾਹਿਬ ਇਹ ਤੁਸੀਂ ਗੱਲ ਕਹਿ ਰਹੇ ਹੋ ਜੇ ਲੰਗਰ 'ਚ ਹੇਰਾਫੇਰੀ ਕਰੋੜ ਰੁਪਏ ਦੀ ਹੋ ਸਕਦੀ ਆ ਤੇਰੇ ਚੜਾਵਾ ਮੇਰੀ ਬੇਨਤੀ ਉਹ ਤਾਂ ਇੱਕ ਰੋਟੀਆਂ ਦਾ ਮਸਲਾ ਇਹ ਸੁੱਕੀਆਂ ਰੋਟੀਆਂ ਦਾ ਠੀਕ ਹੈ ਨਾ ਉਹਨਾਂ ਪੈਸੇ ਦਿੱਤੇ ਆ ਬੰਦਿਆਂ ਨੇ ਜਿਹਨਾਂ ਨੇ ਇਹ ਖਰੀਦਿਆ ਉਹਨਾਂ ਨੇ ਪੈਸੇ ਦਿੱਤੇ ਆ ਲੇਕਿਨ ਉਹ ਪੈਸੇ ਜਿਹੜੇ ਇਹਨਾਂ ਨੇ ਉੱਤੇ ਚੜਾਏ ਨੇ ਗੇ ਇਹਦੇ ਵਿੱਚ ਸ਼ਰਧਾ ਵਾਲਾ ਨਹੀਂ ਗਾ ਵੀ ਉਹਦੇ 'ਤੇ ਸ਼ਰਧਾ 'ਤੇ ਕੋਈ ਕਿਸੇ ਦੇ ਪੈਸੇ ਜਿਹੜਾ ਹੁੰਦਾ ਤਾਂ ਸੱਟ ਵੱਜੂ ਇਹ ਨਹੀਂ ਗੱਲ ਕੋਈ ਵੇਖਦੀ ਕੋਈ ਵੀ ਕਿਤੇ ਬੰਦਾ ਕੋਈ ਵੀ ਬੇਈਮਾਨ ਹੋ ਸਕਦਾ ਕਿਉਂਕਿ ਕੋਈ 10,000 ਦਾ ਚੋਰ ਹੈ ਕੋਈ 50,000 ਦਾ ਕੋਈ 10 ਰੁਪਈਆਂ ਦਾ ਵੀ ਹੋਵੇ ਤੇ ਉਹ ਮਤਲਬ ਉਹ ਸਮਝਿਆ ਉਹ ਜਾਊਗਾ ਪਰ ਇਹਦੇ 'ਚ ਇਹ ਗੱਲ ਨਹੀਂ ਕਿ ਗੁਰੂ ਕੀ ਗੋਲਕ 'ਚ ਹੇਰਾਫੇਰੀ ਨਹੀਂ ਹੋਣੀ ਚਾਹੀਦੀ ਨਹੀਂ ਨਹੀਂ ਗੁਰੂ ਕੀ ਗੋਲਕ ਨਹੀਂ ਕਿਤੇ ਵੀ ਕੋਈ ਸਰਕਾਰੀ ਤੌਰ 'ਤੇ ਵੀ ਆ ਪਹਿਲਾਂ ਗੁਰੂ ਕੀ ਗੋਲਕ ਨਹੀਂ ਜਿੱਥੇ ਵੀ ਕਿਸੇ ਦੀ ਡਿਊਟੀ ਲੱਗੀ ਹੈ ਚਾਹੇ ਉਹ ਸਰਕਾਰ ਦੇ ਵਿੱਚ ਹੈ ਚਾਹੇ ਉਹ ਤੁਹਾਡੇ ਕਿਸੇ ਦਫ਼ਤਰ ਦੇ ਵਿੱਚ ਹੈ ਚਾਹੇ ਕਿਸੇ ਹੋਰ ਮਹਿਕਮੇ 'ਚ ਆ ਕਿਸੇ ਥਾਂ 'ਤੇ ਵੀ ਹੇਰਾਫੇਰੀ ਨਹੀਂ ਕੀ ਹੋਣੀ ਚਾਹੀਦੀ ਔਰ ਇੱਥੇ ਹੋਈ ਆ ਉਹਦਾ ਉਸੇ ਵੇਲੇ ਐਕਸ਼ਨ ਲਿਆ ਗਿਆ ਹੈ ਔਰ ਉਹਨਾਂ ਬੰਦਿਆਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਬੰਦਿਆਂ ਤੋਂ ਪੈਸੇ ਵੀ ਵਸੂਲ ਕੀਤੇ ਗਏ ਆ ਕਿਤੇ ਅੰਦਰ ਤਾਂ ਕਈ ਰਹਿ ਹੁੰਦਾ ਨਾ ਵੀ ਕਈਆਂ ਬੰਦਿਆਂ ਤੋਂ ਪੈਸੇ ਨਹੀਂ ਵਸੂਲ ਕੀਤੇ ਜਾਂਦੇ ਉਹ ਜਿੰਨਾ ਜਿੰਨਾ ਕਿਸੇ ਦਾ ਕਸੂਰ ਸੀ ਨਾ ਕਿਸੇ ਨੂੰ 1,00,000 ਵੀ ਪਿਆ ਕਿਸੇ ਨੂੰ 7,00,000 ਵੀ ਪਿਆ ਕਿਸੇ ਨੂੰ 50,000 ਵੀ ਪਿਆ ਜਿਸ ਤਰ੍ਹਾਂ ਉਹਦੇ 'ਚ ਵੇਖਿਆ ਗਿਆ ਵੀ ਇਹਦੀ ਅਣਗਹਿਲੀ ਆ ਉਹਨਾਂ ਤੋਂ ਪੈਸੇ ਵਸੂਲ ਕਰਕੇ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਾਇਆ ਗਿਆ ਅਤੇ ਬਾਕੀ ਜਿਹੜੀ ਦੂਸਰੀ ਗੱਲ ਆ ਕਿ ਉਹਨਾਂ ਬੰਦਿਆਂ ਨੂੰ ਸਸਪੈਂਡ ਵੀ ਕੀਤਾ ਗਿਆ ਬਖਸ਼ਿਆ ਫਿਰ ਵੀ ਨਹੀਂ ਗਿਆ ਬਿਲਕੁਲ ਜੀ ਇਹ IGPC ਦੇ ਸੀਨੀਅਰ ਮੈਂਬਰ ਭਾਈ ਮਨਜੀਤ ਸਿੰਘ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲੀ ਵਾਰੀ ਹੋਇਆ IGPC ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਕਿਉਂਕਿ ਭਾਈ ਮਨਜੀਤ ਸਿੰਘ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਜਿਹੜਾ ਗਲਤੀ ਕਰੂਗਾ ਉਹਨੂੰ ਤਾਂ ਭਰਨੀ ਪਵੇਗੀ ਭਾਵੇਂ ਰੁਪਈਏ ਦੀ ਚੋਰੀ ਹੋਵੇ ਭਾਵੇਂ 1,00,000 ਦੀ ਚੋਰੀ ਚੋਰੀ ਮੰਨੀ ਜਾਵੇਗੀ ਪਰ ਅੱਜ IGPC ਦੇ ਵੱਲੋਂ 51 ਬੰਦਿਆਂ ਨੂੰ ਸਸਪੈਂਡ ਕੀਤਾ ਗਿਆ ਅਤੇ ਉਹਨਾਂ ਦੇ ਉੱਪਰ ਜਿਹੜੀ ਇਨਕੁਆਇਰੀ ਜਿਹੜੀ ਆ ਬਿਠਾ ਦਿੱਤੀ ਗਈ ਆ ਕਿ ਹਰ ਇੱਕ ਜਿਹੜਾ ਗੁਰੂ ਘਰ ਦੀ ਗੋਲਕ ਦਾ 1-1 ਰੁਪਈਏ ਦਾ ਉਹਨਾਂ ਕੋਲ ਹਿਸਾਬ ਲਿੱਤਾ ਜਾਵੇਗਾ ਲਿਵਿੰਗ ਇੰਡੀਆ ਦੇ ਵੱਲੋਂ ਇਸ ਘੁਟਾਲੇ ਨੂੰ ਲੈ ਕੇ ਜਾਰੀ ਜਾਣਕਾਰੀ ਲਿੱਤੀ ਭਾਈ ਮਨਜੀਤ ਸਿੰਘ ਕੋ ਜਿਨ੍ਹਾਂ ਦੇ ਵੱਲੋਂ ਸਾਫ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਗੁਰੂ ਦੀ ਗੋਲਕ ਨੂੰ ਕੋਈ ਵੀ ਛੇੜੇਗਾ ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ ਲਿਵਿੰਗ ਇੰਡੀਆ ਨਿਊਜ਼ ਅੰਮ੍ਰਿਤਸਰ